सत श्री अकाल। प्रोग्राम मुद्दा यूएसए विच तुहाडा हार्दिक स्वागत है। मैं सुखपाल सिंह धनोआ ते मेरे नाल ने राजनीतिक विशेषज्ञ जसदीप सिंह जैसी। जैसी जी तुहाडा बहुत बहुत स्वागत। थैंक यू बहुत बहुत। सारे पीटीसी देखने वाले नूं मेरे वल्लों सत श्री अकाल। अज दे प्रोग्राम विच असीं 2023 दे बारे चर्चा करन जा रहे हैं। 2023 काफ़ी उतरा चढ़ावों वाला वरा रहा है। अमरीका दी राजनीति दे विच किस तरह के बदलाव वेखन नूं मिले ने, किहड़ियां अहम घटनावां ने, इंडो यूएस रिलेशनशिप किस तरह की रही है, सिख पॉलिटिक्स दे विच किस तरह के बदलाव ते किहड़ियां अहम घटनावां ने जिन्हां ने सिखां नूं दुनिया भर दे विच किसे ना किसे रूप दे विच असरअंदाज किया है। इहदे बारे जसदीप सिंह जैसी होरां नाल गलबात करांगे। जैसी जी, जिवें मैं गल कीती आ, किहड़ियां उह अहम घटनावां ने जिन्हां नूं तुसीं अपने नुकता निगाह तो देखते हो? आप गल अमेरिका की सियासत तो शुरू करते हैं। 2023 के घटनावां तुहानूं लगदियां ने जिहड़ियां इत्थों की राजनीति दे विच काफ़ी उभर के सामने आईयां ने ते उन्हां दा लंबे समय तक इत्थों की राजनीति दे उपर असर रहेगा? जिहड़ी सब तो वड्डी गल है कि अगले साल सानूं पता है 2024 अमेरिका की जनरल इलैक्शन होनी है जी, और उस तो जिहड़ा पहला साल होंदा है वह फिर जिहड़ा है सरगर्मियां शुरू हो जांदियां ने। उहदे विच असीं देखिया कि अमेरिका की हिस्टरी विच पहली बारी किसी एक्स प्रेजिडेंट नूं अरैसट किया गया और इंडाइट किया गया जी। मैं गल कर रहा प्रेजिडेंट डोनल्ड ट्रंप की, जिहड़े कि इस वेले एक लीडिंग कैंडिडेट ने रिपब्लिकन पार्टी तो, और अपनी जी ओ पी पूरी फील्ड में इस वेले वो 30 पॉइंट्स तो भी अगे लीड कर रहे हैं, और उन्होंने न्यूयॉर्क में अरैसट किया गया, जॉर्जिया में अरैसट किया गया, वाशिंगटन में अरैसट किया गया, 3 केसिज उन्होंने उपर खोले गए। और ये मेरे हिसाब न एक अमरीका की हिस्टरी में यह साल हमेशा ही याद किया जाएगा कि जो एक प्रेजिडेंट के उपर इस तरह इंडाइटमेंट्स हुई सी जी। ये अलावा असी सारे सोच रहे सी कि जब साल शुरू होया सी कि यूक्रेन जिस तरीके नाल रेजिस्ट कर रहा है रशिया नूं, और जिस तरह अमेरिका की बैकिंग है और बाइडन एडमिनिस्ट्रेशन पिछे लगी हुई है कि यूक्रेन जल्दी ही जितेगा और ये वॉर का अंत होएगा जी। पर अमेरिका की डबल नीतियाँ करके, बाइडन एडमिनिस्ट्रेशन की डबल नीतियाँ करके यूक्रेन जिहड़ा है वो होर भी थले चला गया, और पुतिन जिहड़ा है वो काफ़ी स्ट्रोंग हो गया है, और साल का हुण ऑलमोस्ट एंड आ गया है और कोई आसार नज़र नहीं आ रहे कि यूक्रेन इस विच जित के बाहर उभरेगा। और उहदे नाल नाल ही इस साल असी वेख्या है कि अमेरिका की जिहड़ी इंटरनल इकोनमी सी उन्हें बड़ा सफ़र किया है। अमेरिका का जिहड़ा इंट्रस्ट रेट है वह कई बार बताया गया इनफ्लेशन नूं रोकण वास्ते, जिस तरह की जिस करके असी वेख्या हाउसिंग मार्केट विच उहदा असर पिया, क्योंकि घर में लैने गड्डियां लैनियां हर चीज़ बड़ी महंगी हो गई क्योंकि इंट्रस्ट रेट वध गए जी। तो अमेरिका की इकोनमी ते भी असर पिया, और साल का एंड होंदे होंदे जिन्हों कहते ना एक धमाका होया कि इज़राइल और हमास की जिहड़ी पैलेस्टाइन की लड़ाई छिड़ गई है जी, जिहदे विच कि अमेरिका भी इनवॉल्व हो गया है, और ये लम्मी खिंची जा रही लड़ाई, तो ये करके यूक्रेन की भी जिहड़ी लड़ाई दा सी उहदे उपर भी असर पिया, अमेरिका हुण उत्थे नहीं सपोर्ट कर रहा। तो ये सारिया गल्लां जे वेख्या जाए तो ये साल जिहड़ा है अमेरिका लई इन्ना क कोई अच्छा नहीं सी, बल्कि असी चाहवां कि 2024 जिहड़ा है एक नवी स्वेर लैके आए अमेरिका वास्ते, क्योंकि फॉरन पॉलिसी विच भी अमेरिका की इस वेले काफ़ी कमजोरियां अगे आईया ने। जिहड़ा ईरान नूं इस साल पहला 7 बिलियन फिर $10 बिलियन दिते गए ने, उहदा असी जिहड़ा सीधा नतीजा वेख्या जिहड़ा हमास ने इज़राइल ते अटैक करता, उस तो बाद अज हालात ये ने कि साल का एंड होंदे होंदे अज ऑयल कंपनीज जिहड़ियां वड्डियां ने, ब्रिटिश पेट्रोलीयम, शैल पेट्रोलीयम, मोबल एक्सॉन, इन्हां दे जिहड़े शिप तेल लै के रैड सी चों निकलदे सन उत्थे हूतीज़ जिहड़े ने जिहड़े कि ईरान दे स्पोंसर्ड ने हूती, वो उत्थे इन्हां शिपां ते अटैक करन लग पए ने, और स्वेज कैनाल चों इन्हां नूं प्रॉब्लम आ रही उन्हां शिपां तों, इन्हां ने शिप उत्थे राउट ही बंद करता है, और अमेरिका हुण इन्हां शिपां दी इंटरनेशनल वाटर्स प्रोटेक्शन नहीं कर पा रहा। तो यह साल थोड़ा जिहा मैं समझदा कि अमेरिका से थोड़ा जिहा कमज़ोर सी, और असी समझा कि अगला साल जिहड़ा है
ਨਵਾਂ ਸੂਰਜ ਨਵਾਂ ਦਿਨ ਲੈ ਕੇ ਆਏਗਾ। ਤੁਸੀਂ ਜਿਹੜੀ ਵਿਦੇਸ਼ ਨੀਤੀ ਦੀ ਗੱਲ ਕੀਤੀ ਆ, ਚਾਈਨਾ ਦੇ ਨਾਲ ਜਿਹੜੀ ਪਿਛਲੇ ਦਿਨੀ ਮੀਟਿੰਗ ਹੋਈ ਸੀ, ਕਿਸ ਤਰ੍ਹਾਂ ਦੇਖਦੇ ਹੋ, ਕੀ ਸੰਭਾਵਨਾ 2024 'ਚ ਲੱਗਦੀ ਆ ਚਾਈਨਾ ਅਤੇ ਅਮੈਰੀਕਾ ਦੇ ਸੰਬੰਧਾਂ ਨੂੰ? ਜਿਹੜੀ ਇਸ ਸਾਲ ਦੀ ਖੋਰ ਜਿਹੜੀ ਸਭ ਤੋਂ ਅੱਛੀ ਗੱਲ ਹੋਈ ਸੀ ਉਹ ਇਹ ਸੀ ਕਿ ਆਫੀਸ਼ਲੀ ਕੋਵਿਡ ਨੂੰ ਐਮਰਜੈਂਸੀ ਤੋਂ ਫਰੀ ਕਰਤਾ ਗਿਆ ਸੀ, ਵੀ ਕੋਵਿਡ ਦੀ ਜਿਹੜੀ ਬਿਮਾਰੀ ਹੈ ਹੁਣ ਉਹਨੂੰ ਐਮਰਜੈਂਸੀ ਜਿਹੜੀ ਪਹਿਲਾਂ ਲਾਈ ਹੋਈ ਸੀ ਉਹ ਖਤਮ ਕਰਤੀ ਗਈ ਸੀ। ਚਾਈਨਾ ਦੇ ਉੱਪਰ ਜਿਹੜੇ ਗੁੱਸਾ ਸੀ ਦੁਨੀਆ ਦਾ ਵੀ ਕੋਵਿਡ ਇਹਨਾਂ ਨੇ ਦਿੱਤਾ ਹੈ, ਉਹ ਵੀ ਲੋਕ ਥੋੜ੍ਹਾ ਥੋੜ੍ਹਾ ਭੁੱਲ ਗਏ ਅਮਰੀਕਾ ਵਿੱਚ। ਔਰ ਟਰੰਪ ਨੇ ਜਿਹੜੇ ਵੀ ਚਾਈਨਾ ਦੇ ਉੱਪਰ ਟੈਰਿਫ ਲਾਏ ਹੋਏ ਸੀ ਉਹ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਰਿਵਰਸ ਕੀਤੇ ਨੇ। ਔਰ ਮੈਂ ਸਮਝਦਾ ਚਾਈਨਾ ਦੀ ਬੜੀ ਜਿੱਤ ਸੀ ਫੋਰਨ ਪੋਲਿਸੀ ਦੀ, ਕਿ ਉਹਨਾਂ ਨੇ ਸਿਰਫ ਵਾਅਦੇ ਹੀ ਕੀਤੇ ਨੇ ਕਿ ਇਕਨੋਮਿਕ ਕਲਾਈਮੇਟ ਚੇਂਜ ਔਰ ਅਸੀਂ ਉਹਦੇ ਵਾਸਤੇ ਅਸੀਂ ਟਰਾਈ ਕਰਾਂਗੇ ਕਿ ਅਸੀਂ ਬੈਟਰ ਕਰੀਏ, ਪਰ ਉਹ ਟੈਰਿਫ ਟੂਰਫ ਹਟਾ ਕੇ ਕਾਫੀ ਸਾਰਾ ਬਿਜ਼ਨਸ ਅਮੈਰੀਕਾ ਤੋਂ ਲੈ ਗਏ ਨੇ। ਜੇ ਕੈਪੀਟਲ ਨੂੰ ਦੇਖੀਏ ਤਾਂ ਇਹਦੇ ਵਿੱਚ ਸਪੀਕਰ ਦੀ ਇਲੈਕਸ਼ਨ ਨੂੰ ਲੈ ਕੇ GOP ਦੇ ਵਿੱਚ ਵੀ ਕਾਫੀ ਉਤਰਾਅ ਚੜਾ ਰਿਹਾ ਹੈ। ਬਿਲਕੁਲ, ਕਿਵੇਂ ਦੇਖਦੇ ਹੋ ਕਿ ਆਉਣ ਵਾਲਾ ਵਰ੍ਹਾ ਜਿਹੜਾ ਆ ਇਹਦੇ ਵਿੱਚ ਕੋਈ ਫਲਿੱਪ ਦੀਆਂ ਪੋਸੀਬਿਲਿਟੀਜ਼ ਹੈਗੀਆਂ ਨੇ, ਸੈਨੇਟ ਜਾਂ ਕਾਂਗਰਸ ਦੇ ਵਿੱਚ ਕੋਈ ਤਬਦੀਲੀ ਦੀ ਸੰਭਾਵਨਾ ਨਜ਼ਰ ਆ ਰਹੀ ਹੈ? ਅਮੈਰੀਕਾ ਜਿਹੜਾ 2020 ਵਿੱਚ ਅਸੀਂ ਦੇਖਿਆ ਸੀ ਔਰ ਉਸ ਤੋਂ ਬਾਅਦ ਅਸੀਂ ਜਿਹੜੀ ਹੁਣ ਜਿਹੜੇ ਮਿਡ ਟਰਮ ਇਲੈਕਸ਼ਨਸ ਹੋਈਆਂ ਸੀ ਇਸ ਵਿੱਚ ਅਸੀਂ ਵੇਖਿਆ ਸੀ ਕਿ ਅਮਰੀਕਾ ਬਿਲਕੁਲ ਡਿਵਾਈਡਿਡ ਹੈ, ਕੋਈ ਜ਼ਿਆਦਾ ਡਿਫਰੈਂਸ ਨਹੀਂ ਆਇਆ ਸੀ। ਜਿਹੜੇ ਆਪਣੀ ਡੈਮੋਕ੍ਰੈਟ ਜਿਹੜੇ ਨੇ ਉਹ ਬਿਲਕੁਲ ਉੱਥੇ ਹੀ ਖੜ੍ਹੇ ਸੀ, ਜਿਹੜੇ ਟਰੰਪ ਸਪੋਰਟਰ ਨੇ ਉੱਥੇ ਹੀ ਖੜ੍ਹੇ ਸੀ। ਪਰ ਪਿਛਲੇ 3-4 ਸਾਲਾਂ ਮਹੀਨਿਆਂ ਵਿੱਚ, ਇਸ ਸਾਲ ਵਿੱਚ 2023 ਵਿੱਚ ਇੱਕ ਵੱਡਾ ਸ਼ਿਫਟ ਵੇਖਣ ਨੂੰ ਆਇਆ, ਉਹ ਬਾਈਡਨ ਦੀ ਨੀਤੀਆਂ ਕਰਕੇ, ਬਾਈਡਨ ਦੇ ਬਲੰਡਰਸ ਕਰਕੇ ਬਾਈਡਨ ਦੀ ਜਿਹੜੀ ਅਪਰੂਵਲ ਰੇਟਿੰਗ ਹੈ ਉਹ 30% 'ਤੇ ਆ ਗਈ, ਜੋ ਕਿ ਬਹੁਤ ਹੀ ਲੋ ਹੈ। ਕਿਸੇ ਪ੍ਰੈਜ਼ੀਡੈਂਟ ਦੀ ਮਾਡਰਨ ਹਿਸਟਰੀ ਵਿੱਚ ਇੰਨੀ ਲੋ ਅਪਰੂਵਲ ਰੇਟਿੰਗ ਨਹੀਂ ਹੋਈ, ਔਰ ਉਸ ਕਰਕੇ ਜਿਹੜੇ ਲੋਕ ਹੁਣ ਵਿੱਚ ਨਿਊਟਰਲ ਵੀ ਖੜ੍ਹੇ ਹੋਏ ਸੀ ਉਹ ਵੀ ਹੁਣ ਕਹਿਣ ਲੱਗ ਪਏ ਨੇ ਕਿ ਨਹੀਂ, ਸਾਨੂੰ ਹੁਣ ਬਦਲਾਵ ਦੀ ਲੋੜ ਹੈ। ਔਰ ਉਸ ਹਿਸਾਬ ਨਾਲ ਲੱਗਦਾ ਕਿ ਫਲਿੱਪ ਹੋਏਗਾ ਔਰ ਕੰਟਰੀ ਵਿੱਚ ਇੱਕ ਦੂਜੀ ਐਡਮਿਨਿਸਟ੍ਰੇਸ਼ਨ ਆਏਗੀ। ਗੋਲੀਬਾਰੀ ਦੀਆਂ ਘਟਨਾਵਾਂ ਹਮੇਸ਼ਾ ਹੀ ਅਮੈਰੀਕਾ ਦੇ ਲਈ ਬਹੁਤ ਵੱਡੀਆਂ ਦੁਖਦਾਈ ਘਟਨਾਵਾਂ ਦਾ ਅੰਜ਼ਾਮ ਦਿੰਦੀਆਂ ਰਹੀਆਂ ਨੇ। ਕਿਵੇਂ ਦੇਖਦੇ ਹੋ ਕਿ ਗਨ ਕੰਟਰੋਲ ਨੂੰ ਲੈ ਕੇ ਅਜੇ ਤੱਕ ਵੀ ਦੋਨੋਂ ਪਾਰਟੀਆਂ ਦੇ ਲੀਡਰ ਕਿਸੇ ਪਾਸੇ ਨਹੀਂ ਲੱਗ ਸਕੇ? ਦੇਖੋ, ਗਨ ਕੰਟਰੋਲ ਦਾ ਜਿਹੜਾ ਮਸਲਾ ਹੈ ਨਾ ਉਹ ਬੜਾ ਸੈਂਸਿਟਿਵ ਮਸਲਾ ਹੈ। ਅਮੈਰੀਕਨ ਜਿਹੜਾ ਕਲਚਰ ਹੈ ਉਹ ਜਿਵੇਂ ਸਾਨੂੰ ਸਿੱਖਾਂ ਨੂੰ ਆਪਣੀ ਕਿਰਪਾਨ ਪਿਆਰੀ ਹੈ, ਇਫੇ ਹੀ ਜਿਹੜਾ ਅਮੈਰੀਕਨ ਲੋਕ ਨੇ ਇਹ ਅਸਲਾ ਜ਼ਰੂਰ ਰੱਖਦੇ ਨੇ। ਔਰ ਗਨ ਕੰਟਰੋਲ ਦਾ ਜਿਹੜਾ ਮਸਲਾ ਹੈ ਉਹ ਦੋ ਐਕਸਟ੍ਰੀਮਸ ਨੇ, ਇੱਕ ਕਹਿੰਦਾ ਜੀ ਬਿਲਕੁਲ ਬੰਦ ਕਰ ਦਿਓ, ਇੱਕ ਕਹਿੰਦਾ ਬਿਲਕੁਲ ਖੁੱਲ੍ਹਾ ਕਰ ਦਿਓ। ਇੱਕ ਵਿੱਚ ਮਿਡਲ ਜ਼ਰੂਰ ਹੋਣਾ ਚਾਹੀਦਾ ਹੈ ਕਿ ਤੁਸੀਂ ਬੈਕਗਰਾਊਂਡ ਚੈੱਕ ਤਾਂ ਕਰਦੇ ਹੀ ਆ, ਪਰ ਇੱਕ ਮੈਂਟਲ ਫਿਟਨੈਸ ਦਾ ਵੀ ਚੈੱਕ ਹੋਣਾ ਚਾਹੀਦਾ, ਸਾਈਕਾਟ੍ਰਿਸਟ ਨੂੰ ਅਪਰੂਵ ਕਰਨਾ ਚਾਹੀਦਾ ਕਿ ਬੰਦਾ ਦਿਮਾਗੀ ਤੌਰ 'ਤੇ ਵੀ ਗਨ ਰੱਖਣ ਦੇ ਲਾਇਕ ਹੈ ਜਾਂ ਨਹੀਂ ਹੈ। ਔਰ ਜਿੱਦਾਂ ਆਪਣਾ ਕਾਰ ਦਾ ਡਰਾਈਵਰ ਲਾਇਸੈਂਸ ਹਰ 5 ਸਾਲ ਬਾਅਦ ਐਕਸਪਾਇਰ ਹੁੰਦਾ ਹੈ, ਅਸੀਂ ਦੁਬਾਰਾ ਮੋਟਰ ਵਹੀਕਲ ਜਾਂਦੇ ਹੋ, ਸਾਡੀ ਆਈਟ ਸਾਈਟ ਚੈੱਕ ਕਰਦੇ ਨੇ, ਦੇਖਦੇ ਨੇ ਵੀ ਬੰਦਾ ਸਹੀ ਚਲਾ ਸਕਦਾ ਗੱਡੀ, ਉਸ ਤੋਂ ਬਾਅਦ ਫਿਰ ਰਿਨਿਊ ਕਰਦੇ ਨੇ। ਇਵੇਂ ਗਨਸ ਦਾ ਵੀ ਲਾਇਸੈਂਸ ਮੈਂ ਸਮਝਦਾ ਹਰ 3 ਸਾਲ ਬਾਅਦ ਰਿਨਿਊ ਹੋਣਾ ਚਾਹੀਦਾ। ਬੰਦੇ ਦਾ ਬੈਕਗਰਾਊਂਡ ਦੇਖਣਾ ਚਾਹੀਦਾ, ਸਾਈਕਾਟ੍ਰਿਸਟ ਕੋਲੋਂ ਰਿਪੋਰਟ ਲਾਉਣੀ ਚਾਹੀਦੀ ਹੈ ਕਿ ਇਸ ਬੰਦੇ ਦੀ 3 ਸਾਲ ਵੀ ਜ਼ਿੰਦਗੀ 'ਚ ਕੀ ਹੋਇਆ, ਇਹਦਾ ਡਿਵੋਰਸ ਹੋ ਗਿਆ, ਇਹਦੇ ਕੁਝ ਫਾਈਨੈਂਸ਼ੀਅਲ ਲੌਸ ਹੋਏ ਨੇ, ਜੌਬ ਨਾਲ ਛੁੱਟ ਗਈਆਂ ਨੇ, ਉਹ ਸਾਰਾ ਮੱਦੇਨਜ਼ਰ ਰੱਖ ਕੇ ਫਿਰ ਉਹਨੂੰ ਰਿਨਿਊ ਕਰਨਾ ਚਾਹੀਦਾ। ਪ੍ਰਾਈਮ ਮਿਨਿਸਟਰ ਮੋਦੀ ਦੀ ਵਿਜ਼ਿਟ ਜਿਹੜੀ ਇਸ ਸਾਲ ਹੋਈ ਆ ਉਹਨੂੰ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਅਮੈਰੀਕਾ ਅਤੇ ਇੰਡੀਆ ਦੇ ਰਿਲੇਸ਼ਨ ਨੇ? ਕਿਉਂਕਿ ਜਿਹੜੀ ਹੁਣ ਪਿਛਲੇ ਦਿਨਾਂ 'ਚ ਘਟਨਾਵਾਂ ਵਾਪਰੀਆਂ ਨੇ ਗੁਰਪਤਵੰਤ ਪੰਨੂ ਨੂੰ ਜਾਂ ਕਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਤੋਂ ਬਾਅਦ ਕਾਫੀ ਤਣਾਅ ਆਇਆ ਹੈ, ਕੀ ਕਹੋਗੇ? ਜਿਹੜੀ ਪ੍ਰਧਾਨ ਮੰਤਰੀ ਮੋਦੀ ਦੀ ਵਿਜ਼ਿਟ ਸੀ ਜੂਨ ਵਿੱਚ ਜੀ, ਉਹ ਬੜੀ ਸਕਸੈਸਫੁਲ ਮੰਨੀ ਜਾ ਰਹੀ ਸੀ ਜੀ, ਔਰ G20 ਦੀ ਜਿਹੜੀ ਮੀਟਿੰਗ ਸੀ ਉਸ ਤੋਂ ਬਾਅਦ ਉਹ ਵੀ ਬੜੀ ਸਕਸੈਸਫੁਲ ਮੰਨੀ ਗਈ ਹੈ ਜੀ। ਪਰ ਬਿਹਾਈਂਡ ਦਾ ਸੀਨਸ ਜੋ ਗੱਲਾਂ ਹੋ ਰਹੀਆਂ ਸੀ ਉਹ ਜਦ ਸਾਹਮਣੇ ਆਈਆਂ ਤਾਂ ਉਸ ਤੋਂ ਬਾਅਦ ਇੱਕ ਬਹੁਤ ਹੀ ਵੱਡਾ ਝਟਕਾ ਲੱਗਾ ਹੈ ਭਾਰਤ ਦੀ ਵਿਦੇਸ਼ ਰਿਲੇਸ਼ਨਸ਼ਿਪ ਨੂੰ, ਖਾਸ ਕਰ ਕੈਨੇਡਾ ਦੇ ਨਾਲ। ਇੰਨੀ ਕੁ ਤਲਖੀ ਹੋਈ ਉੱਥੇ ਕਿ ਕੈਨੇਡਾ ਨੇ ਭਾਰਤ ਦੇ ਡਿਪਲੋਮੈਟ ਕੱਢੇ ਔਰ ਭਾਰਤ ਨੇ ਕੈਨੇਡਾ ਦੇ ਡਿਪਲੋਮੈਟ ਕੱਢਤੇ, ਫਿਰ ਵੀਜ਼ੇ ਦੇ ਉੱਪਰ ਪਾਬੰਦੀ ਲਗਾ ਦਿੱਤੀ ਗਈ। ਪਰ
अमेरिका ने उन्हों हैंडल किया कि उन्होंने प्रूफ लगा के तो कोर्ट विच केस फाइल करता और उस वेले इंडिया जिहड़ा है हुण बैकफुट ते इस वेले और उन्होंने कमेटी भी बनाई है जिहड़ी कि पूरे इंसीडेंट की इन्वेस्टिगेशन कर रही है और असी जिहड़ा सिख डायस्पोरा है असी बिल्कुल इस गल की निंदा की है कि भावें असी उन्हां दे व्यूज़ नाल सहमत होइए या ना होइए जी पर किसी के उपर भी एक्सट्रा जुडिशियल असैसीनेशन करना ये बहुत माड़ी गल सी और असी कंडेम करते हैं और असी असी पूरा सानू उम्मीद है कि भारत की ऑफिशियल पॉलिसी है भी नहीं और अगर किसी ने ये रोग बंदे ने जी ये काम किया या किसी ने एजेंसियां विच किसी ने काम भारत सरकार विच किया है तो उस बंदे नू भावें किन्नी भी वड्डी पोजिशन तो है उन्हों सज़ा जरूर मिलनी चाहिए वह नाम ही आना चाहिए और ये एक तो जी सिख कम्यूनिटी है ये एक फीलिंग आई कि भाई बिल्कुल सानू नहीं टारगेट किया गया सी गवर्नमेंट ऑफ इंडिया जी वो साढ़े खिलाफ नहीं किसी बंदे ने किया और दूजा भारत की छवि दोबारा तो दुनिया में फिर सामने आई कि भाई भारत ये अजे काम नहीं करता इस करके मैं यही कह कि जल्दी तो जल्दी यदि इन्वेस्टिगेशन करके निपक्ष इन्वेस्टिगेशन करके यदा नतीजा लियाना चाहिए पर इस सारी घटना के नाल थोड़ा रिलेशनशिप विच फर्क जरूर पिया है क्योंकि हुण तो असी वेख रहे हैं कि जो बाइडन 26 जनवरी नूं भारत नहीं जा रहे जी। कोई भी रीज़न हो सकता है पर जिहड़े हुण अटकलां ही लग रही ने कि ये जिहड़ी पूरा इंसीडेंट होया इस करके नहीं जा रहे उहदे कारण तो दूजे भी है बिल्कुल क्योंकि आस्ट्रेलिया नूं सूट नहीं करता जापान नूं सूट नहीं करता बिल्कुल तो उस मौके दे उत्ते सिर्फ 26 जनवरी ते प्रधानमंत्री प्रेजिडेंट का जाना बिल्कुल उंज भी जिस तरह की सेहत है इस वेले साडे प्रेजिडेंट की मेरे हिसाब नाल मैनूं लगदा कि ज़्यादा फोकस भी वह इत्थों की पॉलिटिक्स से उन्होंने इलैक्शन वाला है वह कर रहे हैं आप गलबात करांगे सिख जिहड़ी सियासत दे विच आए उतरा चढ़ा ने किसान मोर्चे तो बाद काफ़ी उतों की सियासत ने मोड़ लिया दीप सिद्धू की मौत फिर सिद्धू मूसेवाले का कतल होना उस तो बाद जिहड़ा हुण ताज़ा घटनाक्रम दे विच वड्डियां तब्दीलियां सानू देखन नू मिलियां ने अमृतपाल का उभार तो फिर एकदम उन्हां दा इस सीन तो गायब हो जाना सिख जिहड़ा सिक्स ऑफ अमेरिका है इन्हें बहुत सारे अहम मुद्दे शुरू किए सी उन्हां दे विच तुसीं तुहाडा रिपोर्ट कार्ड की कहिंदा है इहदे बारे भी गल करांगे पर मैं एक छोटी जी ब्रेक लैन जा रहा एक छोटी जी ब्रेक तो बाद असीं पंजाब की सियासत बंदी सिंघां दी ते सिख डायस्पोरे दी इहदे विच किस तरह की भूमिका है इहदे बारे गल करदे हां पर एक छोटी जी ब्रेक लै रहे हां ब्रेक तो बाद तुहाडा स्वागत है जैसी जी तुहाडा भी स्वागत है आप ब्रेक ते जाण तो पहलों गल कर रहे सी दीप सिद्धू दी डैथ तो बाद अमृतपाल उस सारी मूवमेंट दे वारस बने ते उन्हां दे आउण तो बाद काफ़ी एक वारी बल मिलिया सीगा उत्थे सिख पॉलिटिक्स दे विच यूथ उन्हां दे नाल जुड़िया पर जिस तरीके नाल उह परदे तो गायब होए वह काफ़ी हैरानीजनक भी सी ते हुण कोई भी इस तरह की यूथ वालों चलाई जा रही मुहिम नज़र नहीं आती जिन्हों असी ये कहीए कि इस वेले यूथ नूं ऑर्गनाइज जिहड़ा आ उत्थे कोई इस तरह का लीडर कर रहा है पर दूजे पासे बंदी सिंघां दी रिहाई नूं लैके काफ़ी अहम इस वेले वड्डा मसला बनिया होया है तीजी गल इहदे नाल हरदीप निज्जर दे कतल तो बाद ते गुरपतवंत पन्नू दे बारे जिहड़ी साजिश सी उन्हें सिख सियासत दे विच काफ़ी बदलाव लिया है ये नाल ही सुखबीर सिंह बादल वालों अकाल तख्त साहब के 103 श्रोमणी अकाली दल दे जिहड़ी वरेगंढ सी उत्थे माफ़ी मंगना ये अहम मुद्दे ने इन्हां दे विचों जिथों भी तुसीं शुरू करना चाहो इन्हां नूं किस तरह देखते हो मैं सब तो पहला तो सरदार सुखबीर बादल ने जिहड़े उन्होंने माफ़ी मंगी ये सब तो पहला मैं उन्होंने मुबारकबाद देंगा कि उन्होंने ये जिहड़ी कौम तो माफ़ी मंगी है और पछतावा रियलाइज किया है कि अकाली दल वालों गलतियां हुई सी जिहड़ी कौम उन्होंने तो एक्सपैक्ट करती सी वो नहीं डिलीवर कर सके
ਤੇ ਉਹਦੇ ਕਰਕੇ ਉਹਨਾਂ ਨੇ ਮਾਫੀਆਂ ਮੰਗੀਆਂ ਨੇ ਔਰ ਹੁਣ ਇਹ ਵੇਖਣਾ ਚਾਹੇਗਾ ਕਿ ਜ਼ਰੂਰੀ ਹੈ ਕਿ ਹੁਣ ਜਿਹੜੀ ਮਾਫੀ ਮੰਗੀ ਹੈ ਇਹ ਕਿੰਨੀ ਸਿੰਸੀਅਰ ਸੀ ਉਹਨਾਂ ਦੇ ਜਿਹੜੇ ਹੁਣ ਐਕਸ਼ਨਸ ਨੇ ਅੱਗੇ ਉਹਦੇ ਉੱਪਰ ਡਿਪੈਂਡ ਕਰੇਗਾ ਉਹ ਕਿਵੇਂ ਇਸ ਇਹ ਜਿਹੜੀਆਂ ਭੁੱਲਾਂ ਨੇ ਇਹਨਾਂ ਨੂੰ ਠੀਕ ਕਰਕੇ ਅੱਗੇ ਆਉਂਦੇ ਨੇ ਅਕਾਲੀ ਦਲ ਇੱਕ ਬਹੁਤ ਹੀ ਪੁਰਾਣੀ ਪਾਰਟੀ ਹੈ ਪਿਛਲੇ ਮੇਰੇ ਖਿਆਲ ਨਾਲ ਜਦੋਂ ਤੋਂ ਮੈਂ ਹੋਸ਼ ਸੰਭਾਲੀਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਸ ਪਾਰਟੀ ਨੂੰ ਲੀਡ ਕਰਦੇ ਆਏ ਨੇ ਔਰ ਇਸ ਇੰਨੇ ਲੰਬੇ ਸਮੇਂ ਵਿੱਚ ਉਹ ਗਲਤੀਆਂ ਹਰ ਕਿਸੇ ਕੋਲੋਂ ਹੁੰਦੀਆਂ ਨੇ ਔਰ ਹੋਈਆਂ ਨੇ ਔਰ ਅਕਾਲੀ ਦਲ ਕੋਲੋਂ ਵੀ ਗਲਤੀਆਂ ਹੋਈਆਂ ਨੇ ਔਰ ਮੈਂ ਸਮਝਦਾ ਕਿ ਸੁਖਬੀਰ ਬਾਦਲ ਔਰ ਨੇ ਜਿਹੜੀ ਮਾਫੀ ਮੰਗ ਕੇ ਇੱਕ ਨਵੇਂ ਜਿਹਨੂੰ ਕਹਿੰਦੇ ਨੇ ਨਾ ਕਿ ਨਵੀਂ ਸ਼ੁਰੂਆਤ ਕੀਤੀ ਹੈ ਪਾਰਟੀ ਵਾਸਤੇ ਔਰ ਅਗਰ ਉਹ ਅਤੇ ਉਹਨਾਂ ਦੀ ਜਿਹੜੀ ਨਵੀਂ ਯੂਥ ਅਕਾਲੀ ਦਲ ਵਿੱਚ ਜਿਹੜਾ ਆ ਰਿਹਾ ਹੈ ਉਹ ਨਵੇਂ ਸੋਚ ਦੇ ਨਾਲ ਕੌਮ ਦੇ ਨਾਲ ਜੁੜ ਕੇ ਕਿ ਇਹ ਪਾਰਟੀ ਜਿਹੜੀ ਹੈ ਬਣੀ ਕੌਮ ਵਾਸਤੇ ਸੀ ਸਿੱਖ ਕੌਮ ਵਾਸਤੇ ਹਾਂ ਹੁਣ ਕਿਧਰੇ ਭਟਕ ਗਏ ਸੀ ਕਿਧਰੇ ਬੜਾ ਕੁਝ ਹੋਇਆ ਪਿਛਲੇ 30-40 ਸਾਲ ਵੀ ਸਾਡੀ ਕੌਮ ਦੇ ਨਾਲ ਜੋ ਪੰਜਾਬ ਵਿੱਚ ਟਰਮੋਇਲਸ ਹੋਏ ਜੋ ਪੰਜਾਬ ਵਿੱਚ ਜੋ ਇੱਕ ਸਾਡੀ ਜਨਰੇਸ਼ਨ ਹੀ ਸਾਫ਼ ਹੋਈ ਉਹਨੂੰ ਰੋਕਣ ਵਾਸਤੇ ਕਈ ਵਾਰੀ ਸਾਡੀ ਲੀਡਰਸ਼ਿਪ ਨੇ ਸਮਝੌਤੇ ਕੀਤੇ ਔਰ ਤਾਂ ਕਿ ਪੰਜਾਬ ਖੁਸ਼ਹਾਲ ਹੋਏ ਔਰ ਉਹਦਾ ਹੁਣ ਸਾਨੂੰ ਨਤੀਜਾ ਨਜ਼ਰ ਆ ਰਿਹਾ ਔਰ ਉਸ ਦੌਰਾਨ ਕਈ ਗਲਤੀਆਂ ਵੀ ਹੋਈਆਂ ਸੀ ਮੈਂ ਸਮਝਦਾ ਕਿ ਸੁਖਬੀਰ ਬਾਦਲ ਜੇ ਅੱਜ ਆ ਕੇ ਅਤੇ ਆਪਣੀ ਮਾਫ਼ੀ ਮੰਗ ਕੇ ਅਤੇ ਅੱਗੇ ਵਧਣਾ ਚਾਹੁੰਦੇ ਨੇ ਬੜੀ ਅੱਛੀ ਗੱਲ ਹੈ ਔਰ ਉਹਨਾਂ ਦੇ ਐਕਸ਼ਨਸ ਉਹਨਾਂ ਦੀ ਹੁਣ ਜਿਹੜੀ ਅੱਗੇ ਦੀਆਂ ਨੀਤੀਆਂ ਨੇ ਉਹ ਸਾਨੂੰ ਬਿਲਕੁਲ ਦੱਸਣਗੀਆਂ ਕਿ ਇਹ ਪਾਰਟੀ ਆਪਣੀ ਗਲਤੀਆਂ ਤੋਂ ਸਿੱਖੀ ਹੈ ਜੀ ਜਾਂ ਇਹ ਸਿਰਫ ਵਾਈਟ ਵਾਸ਼ ਹੈ ਅੰਮ੍ਰਿਤਪਾਲ ਦਾ ਗਾਇਬ ਹੋਣਾ ਅਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਜਿਹੜਾ ਕਿਵੇਂ ਦੇਖਦੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵੀ ਇਸ ਵੇਲੇ ਹਾਲੀ ਤੱਕ ਤਾਂ ਬਿਲਕੁਲ ਪੋਲੀਟੀਕਲੀ ਚੱਲ ਰਿਹਾ ਸੀ ਉਹਨਾਂ ਨੂੰ ਜਿੰਦਾ ਸ਼ਹੀਦ ਬਣਾ ਕੇ ਅਤੇ ਰੱਖਿਆ ਹੋਇਆ ਸੀ ਕਿ ਬਈ ਇਹਨੂੰ ਹਰ ਪਾਰਟੀ ਇਹਨੂੰ ਆਪਣੀ ਵੋਟਾਂ ਲਈ ਯੂਜ਼ ਕਰਦੀ ਸੀ ਹੁਣ ਮੈਂ ਸਮਝਦਾ ਕਿ ਜਿਹੜਾ ਹੁਣ ਇਹ ਜੇ ਤਾਂ ਸੀਰੀਅਸਲੀ ਅਕਾਲੀ ਦਲ ਅਗਰ ਆਪਣੇ ਆਪ ਨੂੰ ਰਿਵਾਈਵ ਕਰ ਰਿਹਾ ਔਰ ਆਪਣੇ ਆਪ ਨੂੰ ਇਹ ਦੁਬਾਰਾ ਤੋਂ ਪੰਥ ਦੀ ਪਾਰਟੀ ਬਣ ਕੇ ਅੱਗੇ ਆ ਰਿਹਾ ਹੈ ਅਤੇ ਫਿਰ ਇਹ ਬੰਦੀ ਸਿੱਖਾਂ ਦਾ ਮਸਲਾ ਵੀ ਕੋਈ ਵੱਡੀ ਗੱਲ ਨਹੀਂ ਨੈਗੋਸ਼ੀਏਸ਼ਨਸ ਨਾਲ ਟੇਬਲ ਟਾਕਸ ਨਾਲ ਇਹ ਬਹੁਤ ਜਲਦੀ ਸੁਲਝ ਜਾਏਗਾ ਔਰ ਅੰਮ੍ਰਿਤਪਾਲ ਦੀ ਜਿੱਥੇ ਦੀ ਗੱਲ ਸੀ ਉਹ ਮੈਂ ਸਮਝਦਾ ਇਹ ਸਾਲ ਬੜਾ ਹੀ ਸਾਡੀ ਕੌਮ ਵਾਸਤੇ ਬਹੁਤ ਹੀ ਜਿਹਨੂੰ ਕਹਿੰਦੇ ਨਾ ਐਗਜ਼ਾਮ ਦਾ ਪੀਰੀਅਡ ਹੈ ਬਹੁਤ ਹੀ ਨਾਜ਼ੁਕ ਪੀਰੀਅਡ ਹੈ ਇਸ ਸਾਲ ਸਾਡੀ ਕੌਮ ਬੜੇ ਹੀ ਨਾਜ਼ੁਕ ਦੌਰ ਤੋਂ ਗੁਜ਼ਰ ਰਹੀ ਹੈ ਅੰਮ੍ਰਿਤਪਾਲ ਦਾ ਸੀਨ 'ਤੇ ਆਉਣਾ ਔਰ ਉੱਥੇ ਫਿਰ 90s 80s ਵਿੱਚ ਜਿਵੇਂ ਅੱਗ ਲੱਗੀ ਸੀ ਉਹ ਲਗਾਉਣ ਦੀ ਕੋਸ਼ਿਸ਼ ਕਰਨਾ ਪੰਜਾਬ ਵਿੱਚ ਔਰ ਕਈ ਜਥੇਬੰਦੀਆਂ ਦਾ ਉਹਦੇ ਸਮਰਥਨ ਵਿੱਚ ਆਉਣਾ ਉਸ ਤੋਂ ਬਾਅਦ ਬੜੇ ਹੀ ਸੂਝਬੂਝ ਨਾਲ ਔਰ ਬੜੇ ਹੀ ਤਰੀਕੇ ਨਾਲ ਜਿਵੇਂ ਅੰਮ੍ਰਿਤਪਾਲ ਨੂੰ ਡਿਫਿਊਜ਼ ਕੀਤਾ ਗਿਆ ਔਰ ਜਿਵੇਂ ਪੰਜਾਬ ਦੀ ਜਨਤਾ ਨੇ ਪੰਜਾਬ ਦੇ ਯੂਥ ਨੇ ਬਿਲਕੁਲ ਉਸ ਸ਼ਰਾਰਤ ਵਾਲੀ ਗੱਲ ਦੇ ਵਿੱਚ ਆਪਣਾ ਹਿੱਸਾ ਨਹੀਂ ਪਾਇਆ ਇਹ ਬੜੀ ਵੱਡੀ ਜਿੱਤ ਸੀ ਪੰਜਾਬ ਦੇ ਲੋਕਾਂ ਦੀ ਕਿ ਪੰਜਾਬ ਵਿੱਚ ਪੀਸ ਨੂੰ ਉਹਨਾਂ ਨੇ ਚੁਣਿਆ ਔਰ ਮੈਂ ਸਮਝਦਾ ਕਿ ਜਿਹੜੇ ਅੱਜ ਅਮਰੀਕਾ ਵਿੱਚ ਵੀ ਸਾਡੇ ਇੱਥੇ ਕੁਝ ਸਾਡੇ ਭਰਾ ਨੇ ਜਿਹੜੇ ਅੱਜ ਅਲਗਾਵ ਦੀ ਗੱਲ ਕਰਦੇ ਨੇ ਜਾਂ ਸੈਪਰੇਟਿਸਟ ਗੱਲਾਂ ਕਰਦੇ ਨੇ ਉਹਨਾਂ ਨੂੰ ਵੀ ਇਸ ਗੱਲ ਤੋਂ ਸਿੱਖ ਲੈਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕਾਂ ਨੇ ਰਿਜੈਕਟ ਕਰਤਾ ਇਸ ਗੱਲ ਨੂੰ ਅਤੇ ਅਸੀਂ ਇੱਥੇ ਵੀ ਪੰਜਾਬ ਦੀ ਡਿਵਲਪਮੈਂਟ ਵਾਲੇ ਗੱਲ ਕਰੀਏ ਪੰਜਾਬ ਦੀ ਇਕੋਨਮੀ ਬਾਰੇ ਗੱਲ ਕਰੀਏ ਪੰਜਾਬ ਦੇ ਯੂਥ ਦੀ ਤਰੱਕੀ ਵਾਲੇ ਗੱਲ ਕਰੀਏ ਨਾ ਕਿ ਸੈਪਰੇਟਿਸਟ ਅਲਗਾਵਵਾਦੀਆਂ ਦੀ ਇੱਥੇ ਗੱਲ ਕਰੀਏ ਔਰ ਅੰਮ੍ਰਿਤਪਾਲ ਦੇ ਨਾਲ ਨਾਲ ਹੀ ਸਾਲ ਦੇ ਜਿਹੜੇ ਦੋ ਹੋਰ ਮੇਰੇ ਹਿਸਾਬ ਨਾਲ ਜਿਹੜੀ ਸਿੱਖ ਕੌਮ ਵਾਸਤੇ ਬੜੇ ਹੀ ਕਰੂਸ਼ਲ ਗੱਲਾਂ ਹੋਈਆਂ ਨੇ ਇੱਕ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਕਤਲ ਹੋਇਆ ਹੈ ਕੈਨੇਡਾ ਵਿੱਚ ਔਰ ਦੂਜਾ ਗੁਰਪਤਵੰਤ ਪੰਨੂ ਦੇ ਉੱਪਰ ਜਿਹੜਾ ਅਟੈਕ ਕੀਤਾ ਹੈ ਹਾਲਾਂਕਿ ਮੈਂ ਦੋਵਾਂ ਦੇ ਨਾਲ ਉਹਨਾਂ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹਾਂ ਔਰ ਨਾ ਹੀ ਮੈਂ ਕਿਸੇ ਸੈਪਰੇਟਿਸਟ ਮੂਵਮੈਂਟ ਨਾਲ ਸਹਿਮਤ ਹਾਂ ਪਰ ਕਿਸੇ ਦੇ ਉੱਪਰ ਵੀ ਇਸ ਤਰ੍ਹਾਂ ਦਾ ਅਟੈਕ ਕਰਨਾ ਜਾਂ ਐਕਸਟਰਾ ਜੁਡੀਸ਼ੀਅਲ ਅਸੈਸੀਨੇਸ਼ਨ ਕਰਨਾ ਅਸੀਂ ਇਹਨੂੰ ਕੰਡੈਮ ਕਰਦੇ ਹਾਂ ਔਰ ਮੈਂ ਅੱਗੇ ਵੀ ਕਹਿ ਚੁੱਕਿਆ ਹੁਣ ਆਪਣੇ ਪ੍ਰੋਗਰਾਮ 'ਚ ਕਿਹਾ ਸੀ ਕਿ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਦੀ ਰਿਪੋਰਟ ਦਿੱਤੀ ਜਾਏ ਪਰ ਮੈਂ ਇਹਦੇ ਨਾਲ ਇੱਕ ਗੱਲ ਇਹ ਵੀ ਕਹਾਂਗਾ ਕਿ ਜੇ ਅਮੈਰੀਕਾ ਨੇ ਜਾਂ ਕੈਨੇਡਾ ਨੇ ਕੋਈ ਐਕਸ਼ਨ ਲਏ ਨੇ ਭਾਰਤ ਦੇ ਖਿਲਾਫ਼ ਉਹ ਐਕਸ਼ਨ ਉਹਨਾਂ ਨੇ ਆਪਣੇ ਸਿਟੀਜ਼ਨਸ ਕਰਕੇ ਲਏ ਨੇ ਕਿਉਂਕਿ ਗੁਰਪਤਵੰਤ ਪੰਨੂ ਅਮੈਰੀਕਨ ਸਿਟੀਜ਼ਨ ਸੀ ਅਤੇ ਉਹਨਾਂ ਨੇ ਆਪਣੇ ਸਿਟੀਜ਼ਨ ਦੀ ਪ੍ਰੋਟੈਕਸ਼ਨ ਵਿੱਚ ਇਹ ਫੈਸਲੇ ਲਏ ਨੇ ਇਹਨੂੰ ਇਹ ਨਾ ਸਮਝਿਆ ਜਾਏ
कि अमेरिका अज खालिस्तानी मूवमेंट या सेपरेटिस्ट मूवमेंट के नाल खड़ा है और उन्होंने सपोर्ट कर रहा है जी। क्योंकि ये हुण बार रूमर्स दित्तियां जा रही ने कि जित हो गई अमेरिका ने जी देखो खालिस्तानियों नाल आ गया, वो बिल्कुल झूठ है। असी इन्ना ही गल्लां विच भ्रम विच पै के 80s और 90s विच अपनी आप अपनी कौम मरवाई सी। सो मैं इस साल बहुत ही साढ़े वास्ते बड़ा ही सेंसिटिव जिन्हों कहते ना कौम बड़े ही एक नाजुक दौर चों गुजर रही है और सानू इस वेले सूझबूझ के नाल फैसले लेने पैणगे। सानू 2.5 करोड़ सिख जिहड़ा इंडिया रह रहा उहदे बारे सोचना पेगा, पंजाब की डिवलपमेंट बारे सोचना पेगा ताकि फिर कोई असी ऐसे कदम ना चुक लीए कि 80 ते 90 के जिहड़े दहाके ने सानू फिर वेखने पैण। ये नाल ही जदों तुसीं डिवेलपमेंट की गल करते हो तो एक अहम प्राप्ति सिख भाईचारे लिए आ अजय बंगा का वर्ल्ड बैंक का प्रेसिडेंट बनना। बिल्कुल वो मैं समझदा कि साड़ी सिख कौम वास्ते बड़ी फखर की गल है और इस साल हुई है कि जदों वर्ल्ड बैंक का प्रेसिडेंट एक पगड़ीधारी सिख बनाया गया और सब तो वड्डी गल कि अमेरिका ने उन्हें नॉमीनेट किया और पूरी दुनिया ने एक दो मुल्कों नूं छड़ के इनकलूडिंग इंडिया ने भी पूरा सपोर्ट दिता और ये मैं समझदा साडे सिख कौम वास्ते बड़ी माण की गल है। माण की गल तो यह भी है कि एक सिख जिहड़ा आ उह अंबैसडर बन के आउंदा है ते प्रेसिडेंट अमेरिका दे उहदी तारीफ भी करदे ने कि अजिहा पगड़ी वाला जिहड़ा अंबैसडर होना चाहिए है जिहड़ा उहनां दे नाल ये सो कॉल्ड अपने आप नूं पंथक कहण वाले लोग ने उहनां दा ये विहार तुहानू नहीं लगता जे डिवेलपमेंट की गल कल अजय बंगा भी करते हैं तो इन्होंने लोगों का यह विहार निंदन योग है कि तुम गुरु घर के अजिंह हरकत करो जी। पहली गल तो मैं कहांगा कि यह बहुत ही स्मॉल मिनोरिटी है इतने अमेरिका भी जेडे कि इस आइडियोलॉजी खालिस्तान की आइडियोलॉजी सपोर्ट करते हैं जी। पर इन और कोई गल नहीं, उन्हों का राइट है, उन्हों का हक है, उन्होंने जो नारे मारते हैं प्रोटेस्ट करते हैं उन्हों का हक है, ठीक है। इंडिया भी सिमरनजीत सिंह मान कर रहे हैं, पार्लीमेंट भी जाके करते हैं, भारत के कानून भी उन्होंने आज़ादी है, पर उतों अंदाजा ला जा सकता है कि पंजाब कोई सपोर्ट नहीं, वो आप ही बड़ी मुश्किल नाल जीतते हैं अपनी सीट, ठीक है ना। पर मैनू प्रॉब्लम उस वेले आती है जब कोई बंदा इन्हां दे विचारधारा नाल सहमत नहीं होंदा। मेजोरिटी सिख जिहड़े ने इन्हां दी विचारधारा नाल सहमत नहीं ने जी। ते कोई जो बोलता हुण अज मैं बोल रहा या तरनजीत सिंह संधू बोलते हैं या कोई होर सिख लीडर बोलता है, ये पहला तो कहते हैं जी ये सिख ही नहीं है, ਇਹ ਤਾਂ RSS ਦਾ ਬੰਦਾ ਹੈ। ਅਤੇ ਇਹਨਾਂ ਨੂੰ ਮੈਨੂੰ ਇਹ ਦੱਸੋ ਕਿ ਗੁਰੂ ਨਾਨਕ ਦੇਵ ਜੀ ਕਿਹੜਾ ਮੀਟਰ ਦੇ ਗਏ ਨੇ ਕਿ ਅੱਜ ਇਹ ਖਾਲਿਸਤਾਨੀ ਲੀਡਰ ਜਿਹੜੇ ਨੇ ਇਹ ਦੱਸਦੇ ਨੇ ਵੀ ਇਹ ਸਿੱਖ ਹੈ ਅਤੇ ਇਹ ਸਿੱਖ ਨਹੀਂ ਹੈ, ਇਹ RSS ਦਾ ਹੈ ਅਤੇ ਇਹ ਇਹ ਫਲਾਣੀ ਪਾਰਟੀ ਦਾ ਹੈ। ਇਹਨਾਂ ਕੋਲ ਕਿਹੜਾ ਇਹ ਸਰਟੀਫਿਕੇਟ ਦੇ ਰਹੇ ਨੇ ਹੁਣ ਸਿੱਖੀ ਦੇ ਜੀ, 10 ਮੀਟਰ ਦੀ ਪੱਗ ਪਾ ਕੇ ਬਹਿ ਜਾਂਦੇ ਨੇ। ਅਤੇ ਇਹਨਾਂ ਦੀ ਹਿਸਟਰੀ ਤੁਸੀਂ ਵੇਖੋ, ਇਹਨਾਂ ਨੇ ਗੋਲਕਾਂ ਵੀ ਲੁੱਟੀਆਂ, ਇਹਨਾਂ ਨੇ ਜੋ ਇੱਥੇ ਗੰਦ ਕੀਤਾ। ਔਰ ਅੱਜ ਮੈਂ 40 ਸਾਲ ਤੋਂ ਇਹਨਾਂ ਖਾਲਿਸਤਾਨੀ ਲੀਡਰਾਂ ਨੂੰ ਵੇਖ ਰਿਹਾ, ਇਹਨਾਂ ਦੀ ਇੱਕ ਉਪਲਬਧੀ ਦੱਸ ਦਿਓ ਖਾਲਿਸਤਾਨ ਵਾਸਤੇ। ਇਹਨਾਂ ਨੇ ਕੀ ਅੱਜ ਖਾਲਿਸਤਾਨ ਵਾਸਤੇ ਇਹਨਾਂ ਨੇ ਕੀ ਕੀਤਾ, ਕਿਹੜੀ ਕੰਟਰੀ ਦੀ ਸਪੋਰਟ ਲੈ ਆਏ ਨੇ, ਕਿਹੜਾ ਯੂਨਾਈਟਿਡ ਨੇਸ਼ਨਸ ਵੀ ਨੇ ਇਹਨਾਂ ਨੇ ਕੋਈ ਰੈਜ਼ੋਲੂਸ਼ਨ ਪਾਸ ਕਰਾ ਲਿਆ। 40 ਸਾਲ ਤੋਂ ਕੀ ਕਰਾਇਆ ਇਹਨਾਂ ਨੇ, ਕੁਛ ਵੀ ਨਹੀਂ ਸਿਵਾਏ ਕੌਮ ਮਰਵਾਉਣ ਤੋਂ। ਦੇਖੋ ਇਹ ਜਿਹੜੀ ਵਿਚਾਰਧਾਰਾ ਇੱਕ ਰੱਖਣੀ, ਵਿਚਾਰਧਾਰਕ ਤੌਰ 'ਤੇ ਤੁਹਾਡੇ ਮੇਰੇ ਮਤਭੇਦ ਹੋ ਸਕਦੇ ਨੇ, ਪਰ ਇਹ ਰਵੱਈਆ ਪਿਛਲੇ ਕਈ ਸਾਲਾਂ ਤੋਂ ਕਾਫੀ ਸਾਡੇ ਵਿੱਚ ਵੰਡੀਆਂ ਪਾਉਂਦਾ ਰਿਹਾ। ਬਿਲਕੁਲ, ਮੈਂ ਤੁਹਾਨੂੰ ਮਾਫ਼ ਕਰਨਾ ਟੋਕ ਰਿਹਾ, ਤਰਨਜੀਤ ਸਿੰਘ ਸੰਧੂ ਐਂਬੈਸਡਰ ਸਾਹਿਬ ਦੀ ਤੁਸੀਂ ਗੱਲ ਕੀਤੀ, ਉਹ ਗੁਰਦੁਆਰੇ ਵਿੱਚ ਗਏ ਨੇ, ਤੁਹਾਨੂੰ ਗੁਰਦੁਆਰਿਆਂ ਵਿੱਚ ਜਾ ਕੇ ਉਹਨਾਂ ਦੀ ਬੇਇੱਜ਼ਤੀ ਕਰਨ ਦਾ ਕੀ ਹੱਕ ਹੈ ਜੀ? ਗੁਰਦੁਆਰੇ ਵਿੱਚ ਉਹ ਐਜ਼ ਅ ਸ਼ਰਧਾਲੂ ਗਏ ਨੇ, ਜੇ ਗੁਰਦੁਆਰੇ ਦੀ ਮੈਨੇਜਮੈਂਟ ਉਹਨਾਂ ਨੂੰ ਬੁਲਾ ਰਹੀ ਹੈ, ਗੁਰਦੁਆਰੇ ਦੀ ਮੈਨੇਜਮੈਂਟ ਉਹਨਾਂ ਨੂੰ ਜੇ ਸਰੋਪਾ ਦੇ ਰਹੀ ਹੈ, ਤਾਂ ਤੁਹਾਨੂੰ ਕੀ ਪ੍ਰੋਬਲਮ ਹੈ ਉੱਥੇ? ਔਰ ਗੁਰਦੁਆਰਿਆਂ ਵਿੱਚ ਸੰਗਤ ਜਾਂਦੀ ਹੈ ਗੁਰੂ ਨਾਲ ਜੁੜਨ ਵਾਸਤੇ, ਉੱਥੇ ਉਹ ਤੁਹਾਡੇ ਵਿਚਾਰਧਾਰਾ ਦੀ ਗੱਲ ਨਹੀਂ ਸੁਣਨਾ ਚਾਹੁੰਦੇ। ਤੁਸੀਂ ਆਪਣੀ ਵਿਚਾਰਧਾਰਾ ਦੀ ਗੱਲ ਕਰਨੀ, ਤੁਸੀਂ ਕਨਵੈਨਸ਼ਨ ਸੈਂਟਰ ਲਓ, ਉੱਥੇ ਸੱਦਾ ਦਿਓ, ਲੋਕ ਆਉਣਗੇ, ਤੁਸੀਂ ਆਪਣੇ ਡਿਬੇਟ ਕਰੋ, ਤੁਸੀਂ ਆਪਣੇ ਦਫ਼ਤਰ ਖੋਲ੍ਹੋ। ਤੁਹਾਡੀਆਂ ਤੁਸੀਂ ਕਿਉਂ ਗੁਰਦੁਆਰੇ ਦੀ ਗੋਲਕਾਂ 'ਤੇ ਕਬਜ਼ਾ ਕਰਨਾ ਚਾਹੁੰਦੇ ਹੋ ਅਤੇ ਗੁਰਦੁਆਰੇ ਦੀ ਸਟੇਜਾਂ 'ਤੇ ਕਬਜ਼ਾ ਕਰਨਾ ਚਾਹੁੰਦੇ ਹੋ ਜੀ? ਅਤੇ ਅਜਿਹੀਆਂ ਬਹੁਤ ਸਾਰੀਆਂ ਇਹ ਗੱਲਾਂ ਨੇ ਜਿਨ੍ਹਾਂ ਦੇ ਲਈ ਇੱਕ ਵੱਖਰਾ ਵਿਸ਼ਾ ਹੈ, ਇਹਦੇ ਬਾਰੇ ਫਿਰ ਗੱਲ ਕਰਾਂਗੇ। ਜਿਹੜਾ ਸਾਡਾ ਇਹ ਇੱਕ ਵਰਗ ਆ, ਇਹਨਾਂ ਨੇ ਕਈ ਦੇਰ ਤੱਕ PTC ਦੇ ਬਾਰੇ ਵੀ ਗੱਲ ਕੀਤੀ, ਬਾਈਕਾਟ ਦੇ ਮੁੱਦੇ ਇਹਨਾਂ ਨੇ ਰਾਜਨੀਤੀ ਨਾਲ ਜੋੜ ਕੇ ਚਲਾਉਣ ਦੀ ਕੋਸ਼ਿਸ਼ ਕੀਤੀ। ਅੱਜ ਤੁਸੀਂ ਅਤੇ ਮੈਂ ਇਸੇ PTC ਦੇ ਪਲੇਟਫਾਰਮ ਤੋਂ ਗੱਲ ਕਰ ਰਹੇ ਹਾਂ, ਤੁਸੀਂ
कई बार सुखबीर सिंह बादल दे ते श्रोमणी अकाली दल दे आलोचनात्मक कॉमेंट किए ने कि तुहानू कदी पीटीसी दे उत्ते आपां हमेशा ही डिबेट करते हैं डिस्कशन करते हैं देखो खुली खुली डिस्कशन खुली डिस्कशन हुंदी है और जिथे सुखबीर बादल जी या अकाली दल ने गलतियां कीतियां उत्थे असीं उन्हां नूं आलोचना भी कीती है पर अज जिथे उन्होंने एक बहुत ही अच्छा कदम चुकिया है जिहड़ा उन्होंने अज माफ़ी मंगी है जिदे विच कि मैं समझदा कि अकाली दल विच एक नया उत्साह आना चाहिए है एक नवी सवेर आनी चाहिए है उत्थे असीं उन्हां दी प्रशंसा भी कर रहे हैं। मैं पिछले 10 साल तो पीटीसी नाल जुड़िया मैनू कदी इस तरह का कोई इशारा मात्र भी नहीं होया कि इहदे बारे गल करनी इहदे बारे नहीं करनी जदों साडी अजिही लीडरशिप उस मीडिया नूं जिहड़ा मेन स्ट्रीम मीडिया आ उन्हां नूं मारदी आ कुटदी आ गालां कढ़दी आ ते असीं इह गल्लां किस प्लेटफॉर्म तो करनियां चाहुंदे आ इह भी मुद्दा मैनू लगदा है कि 2023 दे विच खत्म होना चाहीदा है। कोई भी लीडरशिप होवे मीडिया की भूमिका तो मीडिया के नाल उन्हां दा विहार किस तरह यह भी सोचना पएगा। जसदीप जी एंड ते मुद्दे तो बहुत सारे ने हालांकि 2023 दे विच अहम घटनावां जिहड़ियां वापरियां ने उन्हां नूं इस छोटे जे टाइम दे फ्रेम विच बनना काफ़ी औखा है। एंड ते मैं तुहानूं पुछना चाहवांगा कि जिहड़ी हुण इस वेले एंड हो रहा है जिहड़ी रिपब्लिकन पार्टी की प्राइमरी की इस वेले चल रही है दौड़ उहदे विच सारे ਤੁਸੀਂ ਉਮੀਦਵਾਰਾਂ ਨੂੰ ਕਿੱਥੇ ਦੇਖਦੇ ਹੋ? ਜਿਹੜੀ ਰਿਪਬਲਿਕਨ ਪਾਰਟੀ ਦੀ ਜਿਹੜੀ ਦੌੜ ਚੱਲ ਰਹੀ ਉਸ ਵਿੱਚ ਇਸ ਵੇਲੇ ਤਾਂ ਨਿਸੰਦੇਹ ਡੋਨਲਡ ਟਰੰਪ ਜਿਹੜੇ ਨੇ ਉਹ ਬਹੁਤ ਅੱਗੇ ਨੇ ਜੀ। ਉਹ ਤੁਹਾਨੂੰ ਪਤਾ ਹੀ ਹੈ 30 points ਤੋਂ ਨਿੱਕੀ ਹੇਲੀ ਤੋਂ ਅੱਗੇ ਨੇ ਉਹ ਨਹੀਂ ਰੌਨ ਡਿਸੈਂਟਿਸ ਤੋਂ ਅੱਗੇ ਨੇ ਵਿਵੇਕ ਰਾਮਾ ਸਵਾਮੀ ਹੋਰ ਵੀ ਪਿੱਛੇ ਨੇ ਜੀ। ਔਰ ਜਿਵੇਂ ਟਰੈਂਡ ਲੱਗ ਰਹੇ ਨੇ ਜੀ ਓ ਪੀ ਦੀ ਜਿਹੜੀ ਨੋਮੀਨੇਸ਼ਨ ਹੈ ਉਹ ਡੋਨਲਡ ਟਰੰਪ ਕੋਲ ਹੀ ਜਾਏਗੀ ਜੀ। ਔਰ ਵੇਖਣ ਵਾਲਾ ਇੱਕ ਇਹਦੇ ਸਭ ਤੋਂ ਵੱਡਾ ਇਹ ਵੀ ਹੈ ਕਿ ਉਹ ਇੱਕ ਸੁਪਰੀਮ ਕੋਰਟ ਵਿੱਚ ਕੇਸ ਲੱਗਾ ਹੋਇਆ ਹੁਣੇ ਹੀ ਲੱਗਿਆ ਪਿਛਲੇ ਹਫ਼ਤੇ ਹੀ ਕਿ ਡੋਨਲਡ ਟਰੰਪ ਨੂੰ January 6 ਜਿਹੜਾ ਕਿ ਸਭ ਤੋਂ ਸੀਰੀਅਸ ਚਾਰਜ ਹੈ ਉਹਨਾਂ ਦੇ ਉੱਪਰ ਉਹਦੇ ਜਿਹੜਾ ਇਨਸਰਜੈਂਸੀ ਦਾ ਚਾਰਜ ਇਨਸਰੈਕਸ਼ਨ ਦਾ ਕਿ ਉਹਦੇ ਵਾਸਤੇ ਇਹਨਾਂ ਨੂੰ ਟਰਾਈ ਕੀਤਾ ਜਾ ਸਕਦਾ ਹੈ ਕਿ ਨਹੀਂ ਕੀਤਾ ਜਾ ਸਕਦਾ ਔਰ ਇਹ ਸੁਪਰੀਮ ਕੋਰਟ ਨੇ ਫੈਸਲਾ ਦੇਣਾ ਔਰ ਇਹਦਾ ਹੁਣ ਵੇਟ ਕਰ ਰਹੇ ਹਾਂ ਕੀ ਫੈਸਲਾ ਆਉਂਦਾ ਹੈ। ਪਰ ਇਸ ਵੇਲੇ ਸਾਰੀ ਜਿਹੜੀਆਂ ਚੀਜ਼ਾਂ ਨੇ ਉਹੀ ਸ਼ੋਅ ਕਰ ਰਹੀਆਂ ਨੇ ਜਿਹਨਾਂ ਕੀ ਲੀਡ ਹੈ ਔਰ ਜਿਹਨਾਂ ਕੋਲ ਸਪੋਰਟ ਵੱਧਦੀ ਜਾ ਰਹੀ ਡੋਨਲਡ ਟਰੰਪ ਦੀ ਜੀ ਕਿ 2024 ਦੇ ਉਹੀ ਨੋਮੀਨੇਟ ਹੋਣਗੇ। 2024 ਲਈ ਤੁਹਾਡਾ ਸੰਦੇਸ਼ ਖਾਸ ਕਰਕੇ ਸਾਡੇ ਦਰਸ਼ਕਾਂ ਲਈ? ਸਭ ਤੋਂ ਪਹਿਲਾਂ ਤਾਂ ਮੈਂ ਪੀਟੀਸੀ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਸਾਰੇ ਭੈਣ ਭਰਾਵਾਂ ਨੂੰ ਪੰਜਾਬ ਵਿੱਚ ਭਾਰਤ ਵਿੱਚ ਅਤੇ ਅਮੈਰੀਕਾ ਵਿੱਚ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹੁਣੇ ਹੀ ਦੇ ਦਿੰਦਾ ਔਰ ਵਾਹਿਗੁਰੂ ਅੱਗੇ ਹੱਥ ਜੋੜ ਕੇ ਅਰਦਾਸ ਹੈ ਕਿ ਦੁਨੀਆ ਭਰ ਵਿੱਚ ਜਿੱਥੇ ਵੀ ਪੰਜਾਬੀ ਜਿੱਥੇ ਵੀ ਸਿੱਖ ਵੱਸਦੇ ਨੇ ਉਹਨਾਂ ਦੇ ਉੱਪਰ ਬਖਸ਼ਿਸ਼ ਭਰਿਆ ਹੱਥ ਰੱਖੇ ਚੜ੍ਹਦੀ ਕਲਾ 'ਚ ਰੱਖੇ ਸਾਰੀ ਦੁਨੀਆ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਸ਼ੁਕਰੀਆ। 2023 ਦਾ ਵਰ੍ਹਾ 2023 ਦਾ ਵਰ੍ਹਾ ਸਾਡੇ ਲਈ ਕਾਫੀ ਖੱਟੀਆਂ ਮਿੱਠੀਆਂ ਯਾਦਾਂ ਛੱਡ ਕੇ ਜਾ ਰਿਹਾ ਹੈ। ਵਰਲਡ ਲੈਵਲ 'ਤੇ ਵਾਪਰੀਆਂ ਘਟਨਾਵਾਂ ਮਨੁੱਖਤਾ ਦੇ ਬਾਰੇ ਜਿਸ ਤਰ੍ਹਾਂ ਦੇ ਸਵਾਲ ਅਤੇ ਮਨੁੱਖੀ ਅਧਿਕਾਰਾਂ ਦੇ ਨਜ਼ਰੀਏ ਤੋਂ ਜਿਹੜੇ ਸਵਾਲ ਖੜ੍ਹੇ ਕਰ ਰਿਹਾ ਹੈ ਉਹ ਕਾਫੀ ਚੁਣੌਤੀ ਭਰਪੂਰ ਨੇ। ਇਸ ਵੇਲੇ ਦੁਨੀਆ ਭਰ ਵਿੱਚ ਹੀ ਲੋਕਤੰਤਰ ਨੂੰ ਕਿਹੜੇ ਕਿਹੜੇ ਦੇਸ਼ਾਂ ਤੋਂ ਖਤਰਾ ਹੈ ਅਤੇ ਅਮਰੀਕਾ ਦੇ ਵਿੱਚ ਲੋਕਤੰਤਰ ਦੇ ਬਾਰੇ ਜਿਸ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਨੇ ਅਮਰੀਕਾ ਦੀ ਭੂਮਿਕਾ ਕੀ ਹੋਣੀ ਚਾਹੀਦੀ ਹੈ ਇਹਦੇ ਬਾਰੇ ਵੀ ਇਜ਼ਰਾਈਲ ਨੂੰ ਲੈ ਕੇ ਅਮਰੀਕਾ ਦੀ ਭੂਮਿਕਾ ਦੇ ਬਾਰੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਅਮਰੀਕਾ ਵਰਗਾ ਸਭ ਤੋਂ ਪੁਰਾਣਾ ਲੋਕਤੰਤਰ ਆਪਣੇ ਵਕਾਰ ਨੂੰ ਕਿਵੇਂ ਬਹਾਲ ਕਰਦਾ ਹੈ? ਸਿੱਖ ਭਾਈਚਾਰੇ ਬਾਰੇ ਜੋ ਸਵਾਲ ਉੱਠ ਰਹੇ ਨੇ ਜੋ ਆਪਸੀ ਵਖਰੇਵੇਂ ਨੇ ਉਹਨਾਂ ਨੂੰ ਇੱਕ ਧਿਰ ਵੱਲੋਂ ਜਿਸ ਤਰ੍ਹਾਂ ਨਾਲ ਲਿਆ ਜਾ ਰਿਹਾ ਸੀ ਅਤੇ 2023 ਦੇ ਵਿੱਚ ਵੀ ਲਿਆ ਗਿਆ ਹੈ ਉਹ ਸਾਨੂੰ ਸੋਚਣ ਲਈ ਮਜਬੂਰ ਜ਼ਰੂਰ ਕਰਦਾ ਹੈ। ਜੋ ਪੰਜਾਬ ਦੇ ਵਿੱਚ ਇਸ ਵੇਲੇ ਰਾਜਨੀਤੀ ਬਣੀ ਹੋਈ ਹੈ ਉਹ ਵੀ ਸਾਡੇ ਸਾਹਮਣੇ ਹੈ। ਮੌਜੂਦਾ ਸਰਕਾਰ ਨੇ ਸਾਨੂੰ ਕੀ ਕੁਛ ਦਿੱਤਾ ਹੈ, ਕਿਹੜੇ ਮੁੱਦਿਆਂ ਨੂੰ ਕਿਸ ਤਰ੍ਹਾਂ ਨਾਲ ਉਹਨਾਂ ਨੇ ਹੱਲ ਕਰਨ ਦਾ ਉਪਰਾਲਾ ਕੀਤਾ ਹੈ, ਕਿੰਨੇ ਕਾਮਯਾਬ ਹੋਏ ਨੇ ਅਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ 103 ਸਾਲਾਂ ਦੇ ਇਤਿਹਾਸ ਦੇ ਵਿੱਚ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਬੀਤੇ ਸਮੇਂ ਵਿੱਚ ਜਾਣੇ ਅਣਜਾਣੇ ਵਿੱਚ ਗਲਤੀਆਂ ਹੋਈਆਂ ਨੇ ਉਸ ਲੀਡਰਸ਼ਿਪ ਨੇ ਉਹਨਾਂ ਦੇ ਬਾਰੇ ਵੀ ਮੁੜ ਮੁਆਫ਼ੀ ਮੰਗੀ ਹੈ। ਸਿੱਖ ਭਾਈਚਾਰੇ ਲਈ 2023 ਉਤਰਾਅ ਚੜ੍ਹਾਅ ਦਾ ਵਰ੍ਹਾ ਰਿਹਾ ਹੈ ਪਰ 2024 ਪ੍ਰਾਪਤੀਆਂ ਦੇ ਵਰ੍ਹੇ ਵਜੋਂ ਅਸੀਂ ਮਾਣ ਸਕਦੇ ਹਾਂ
ਇਹਦੇ ਲਈ ਅਸੀਂ ਦਿਲੀ ਕਾਮਨਾ ਕਰਦੇ ਹਾਂ ਅਤੇ ਇਸ ਦੇ ਨਾਲ ਹੀ ਨਵੇਂ ਸਾਲ ਦੀਆਂ ਆਪਣੇ ਵੱਲੋਂ ਵੀ ਅਤੇ ਆਪਣੇ ਅਦਾਰੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਨਾਲ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਨਵਾਂ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤੁਹਾਡਾ PTC ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਸ ਜੀ।